धरती ते शांति सेवकाई जो 1988 तो पूरे पंजाब भारत अते विश्व लई बरकत दा कारण बन रही है। धरती ते शांति ट्रस्ट के मुखी संत सुंदर लाल जी वल्लों रूह नाल भरपूर परमेश्वर दा वचन अते भजना नूं संत सुंदर लाल मिनिस्ट्रीज चैनल ते सुन सकते हो अते आत्मिक जागृति शांति सम्मेलन अते प्रार्थना करवाउण लई तुसी इन्हां नंबरां ते संपर्क कर सकते हो। आओ पंजाब भारत पूरे विश्व की शांति ते खुशहाली लई मिल के इबादत ते प्रार्थना करिए। सब भाई भैणों नूं जय मसीह दी परमेश्वर सानू बड़ी आशे देवे। सुप्रभु दा धन्नवाद अज दे अच्छे समें लई धन्नवाद, उहदियां सारियां भलाईयां दे लई धन्नवाद। सो परमेश्वर अपने लोगों के नाल जिहड़े वादे कीते आ उहनां वादियां नूं समें समें सिर पूरियां करदा है ते अपने लोगों नूं घाट रहिण नहीं दिंदा, किसे पक्ष तों वी घाट रहिण नहीं दिंदा, सब आशीषां दे नाल निहाल करता है। सो प्रभु का शुक्र है सारिया भलाइया के लिए। सो परमेश्वर का वचन अज सुना आप वर्तां का समा चल रहा, जिमें पिछले सब्बा के दिन भी आप दसिया कि सोमवार को वर्त जिहड़े आ तुसीं रख सकते हैं, जिन्हें भी कोई रख सकता वध तो वध ते रख के प्रार्थना बेनती करिए ताकि प्रभु आशीष देवे वादियां नूं जीवन च पूरियां करिए। सो वर्त के विषय के असी सुन ले जा रहे हैं। सो इसराइली लोग भी उस समय वर्त रखते सके और बहुत बारी वर्त रख लेंदे सी पर बुराइयां छड्डदे नहीं सी ते जिहदे करके जो आशीष उन्हां नूं मिलनी चाहीदी सी नहीं मिलदी सी। ते फिर परमेश्वर ने जशा जां नबी दे द्वारा उन्हां नूं बहुत सारियां गल्लां समझाईयां। जशा जां नबी दे द्वारा नहीं बल्कि पक्खो वक्खरे समें ते परमेश्वर उन्हां नूं गल्लां समझाउंदा रिहा। जदों जदों परमेश्वर के वचन से नहीं सी चलते परमेश्वर उदों उदों उन्होंने अपने नबियों के द्वारा दासों के द्वारा उन्होंने वचन के राही गलबात करता रहा। सो इत्थे असीं पढ़ ली जा रहे हैं जशा जा दी पुस्तक 58 अध्याय कर सकते 58 अध्याय उहदी 4 है तो असीं पढ़ सकते हैं। पहला परमेश्वर ने उस समय जशा जा नबी के द्वारा उन्होंने गल की इसराइलियां ना ते चार चार 58 दी 4 ऐत पढ़ांगे आपां। वेखो तुसी झगड़े रगड़े लई अते बुरियाई दे हूरे मारन लई वर्त रखदे हो, अज जेहे वर्त रखण नाल तुसी अपनी आवाज उचाई तो नहीं सुनाओगे। हाँ परमेश्वर ने भी अपने दास दे द्वारा आखिया झगड़े रगड़े लई बुरियाई दे हूरे मारन लई वर्त रखदे हो, इहो जेही वर्त रखण दे नाल ਤੁਹਾਡੀ ਆਵਾਜ਼ ਪਰਮੇਸ਼ੁਰ ਤੱਕ ਪਹੁੰਚਣੀ ਨਹੀਂ, ਤੁਸੀਂ ਪਰਮੇਸ਼ੁਰ ਦੇ ਕੋਲੋਂ ਆਸ਼ੀਸ਼ ਲੈ ਨਹੀਂ ਸਕਦੇ, ਪਰਮੇਸ਼ੁਰ ਦੇ ਕੋਲੋਂ ਕਿਰਪਾ ਪ੍ਰਾਪਤ ਨਹੀਂ ਕਰ ਸਕਦੇ। ਇਹ ਉਸ ਸਮੇਂ ਨਵੀ ਨੇ ਉਹਨਾਂ ਦੇ ਨਾਲ ਗੱਲ ਕੀਤੀ ਅਤੇ ਅਗਲੀ ਐਤ ਜਿਹੜੀ ਆ ਉਹ ਵੀ ਅਸੀਂ ਪੜ੍ਹਾਂਗੇ ਹੁਣ। ਹਾਂਜੀ ਭਲਾ ਇਹ ਇਹੋ ਜਿਹਾ ਵਰਤ ਹੈ ਜਿਹਨੂੰ ਮੈਂ ਚੁਣਾਂ। ਹਾਂ ਬਈ ਇਹੋ ਜਿਹਾ ਵਰਤ ਜਿੱਦਾਂ ਜਿੱਦਾਂ ਤੁਸੀਂ ਰੱਖਦੇ ਵੀ ਇਹਨੂੰ ਚੁਣਾ ਮੈਂ ਅੱਗੇ ਇੱਕ ਦਿਨ ਜਿਹਦੇ ਵਿੱਚ ਆਦਮੀ ਆਪਣੀ ਜਾਨ ਨੂੰ ਦੁੱਖ ਦੇਵੇ। ਬਈ ਆਦਮੀ ਆਪਣੀ ਜਾਨ ਨੂੰ ਦੁੱਖ ਦਿੰਦਾ ਰੋਟੀ ਛੱਡ ਕੇ। ਹਾਂਜੀ ਭਲਾ ਉਹ ਕਾਨੇ ਵਾਂਗ ਆਪਣਾ ਸਿਰ ਝੁਕਾਵੇ। ਕਾਨੇ ਦੀ ਤਰ੍ਹਾਂ ਸਿਰ ਝੁਕਾਵੇ ਵੀ ਕਮਜ਼ੋਰ ਹੋ ਜਾਂਦਾ ਵਰਤ ਰੱਖ ਕੇ ਇਨਸਾਨ ਤੌਰ ਤੇ। ਹਾਂਜੀ ਅਤੇ ਤੱਪੜ ਅਤੇ ਸੁਆਹ ਵਿਛਾਵੇ। ਤੱਪੜ ਵੀ ਪਾ ਲੈਂਦਾ ਸੁਆਹ ਵਿੱਚ ਬਹਿ ਜਾਂਦਾ। ਹਾਂਜੀ ਭਲਾ ਤੂੰ ਇਹਨੂੰ ਵਰਤ ਆਖੇਂਗਾ। ਹਾਂ ਬਈ ਇਹ ਇਹਨੂੰ ਤੂੰ ਵਰਤ ਕਹੂੰਗਾ। ਹਾਂਜੀ ਇੱਕ ਦਿਨ ਜਿਹੜਾ ਯਹੋਵਾ ਨੂੰ ਭਾਵੇ। ਹਾਂ ਇੱਕ ਦਿਨ ਜਿਹੜਾ ਪਰਮੇਸ਼ਰ ਨੂੰ ਭਾਵੇ ਵੀ ਜਿਸ ਦਿਨ ਤੂੰ ਵਰਤ ਰੱਖਿਆ ਵੀ ਇਹਨੂੰ ਵਰਤ ਕਰੂੰਗਾ। ਬੁਰਿਆਈ ਛੱਡਦੇ ਨਹੀਂ ਸੀ, ਲੜਾਈ ਝਗੜੇ ਵਾਲਾ ਮਾਹੌਲ ਸੀ, ਉੱਦਾਂ ਤੱਪੜ ਵੀ ਪਾ ਲੈਂਦੇ ਸੀ ਸੁਆਹ ਵਿੱਚ ਵੀ ਬਹਿ ਜਾਂਦੇ ਸੀ ਪਰ ਬੁਰਿਆਈ ਨੂੰ ਛੱਡਦੇ ਨਹੀਂ ਸੀ। ਅਤੇ ਹੁਣ ਪਰਮੇਸ਼ਰ ਨੇ ਆਖਿਆ ਵੀ ਇੱਦਾਂ ਦੇ ਵਰਤ ਮੈਂ ਚੁਣਦਾ ਨਹੀਂ, ਇੱਦਾਂ ਦੇ ਵਰਤ ਦੇ ਦੁਆਰਾ ਤੁਹਾਨੂੰ ਆਸ਼ੀਸ਼ ਨਹੀਂ ਮਿਲਣੀ,
ਇਦਾਂ ਦੀ ਵਰਤ ਦੇ ਦੁਆਰਾ ਤੁਹਾਡੀ ਆਵਾਜ਼ ਪਰਮੇਸ਼ਰ ਤਾਈਂ ਨਹੀਂ ਪਹੁੰਚਣੀ, ਤੁਸੀਂ ਕਿਰਪਾ ਪ੍ਰਾਪਤ ਨਹੀਂ ਕਰ ਸਕਦੇ। ਅਗਲੀ ਐਤ ਜਿਹੜੀ ਆ ਉਹ ਅਸੀਂ ਦੇਖ ਸਕਦੇ ਹਾਂ। ਹਾਂਜੀ, ਜਿਹੜਾ ਵਰਤ ਮੈਂ ਚੁਣਿਆ ਕਿ ਇਹ ਨਹੀਂ ਹੈ, ਜਿਹੜਾ ਵਰਤ ਮੈਂ ਚੁਣਿਆ ਕਿ ਇਹ ਨਹੀਂ ਹੈਗਾ, ਵੀ ਜਿਹੜਾ ਪਰਮੇਸ਼ਰ ਨੇ ਕਿਹਾ ਮੈਂ ਵਰਤ ਚੁਣਿਆ, ਜਿਹੜਾ ਵਰਤ ਮੈਂ ਚੁਣਿਆ ਉਹ ਇਹ ਹੈ। ਹਾਂਜੀ ਭਾਈ, ਤੁਸੀਂ ਬਦੀ ਦੇ ਬੰਧਨਾਂ ਨੂੰ ਖੋਲੋ, ਬਦੀ ਦੇ ਬੰਧਨਾਂ ਨੂੰ ਵੀ ਵਧੀਆਂ ਨਾ ਕਰੋ, ਬਦੀ ਦੇ ਬੰਧਨ ਖੋਲ ਦਿਓ, ਕਿਸੇ ਨੂੰ ਦੁੱਖ ਨਾ ਦਿਓ, ਕਿਸੇ ਨੂੰ ਤੰਗ ਨਾ ਕਰੋ, ਕਿਸੇ ਨੂੰ ਔਖਿਆਂ ਨਾ ਕਰੋ, ਇਹ ਬੁਰਿਆਈ ਆਪਣੇ ਜੀਵਨ ਚੋਂ ਦੂਰ ਕਰੋ, ਵਰਤ ਰੱਖੋ ਰੋਟੀ ਦਾ, ਤੇ ਨਾਲ ਇਹ ਵੀ ਤੁਸੀਂ ਕਰੋ ਕੰਮ। ਹਾਂਜੀ, ਅਤੇ ਜੂਲੇ ਦੇ ਬੰਧਾਂ ਨੂੰ ਤੋੜੋ। ਹਾਂ, ਪਾਪ ਦਾ ਜੂਲਾ ਜਿਹੜਾ ਆ ਉਹ ਆਪਣੇ ਜੀਵਨ ਦੇ ਵਿੱਚੋਂ ਦੂਰ ਕਰ ਦਿਓ। ਹਾਂਜੀ, ਦੁਬੈਲਾ ਨੂੰ ਛਡਾਓ ਔਰ ਹਰ ਜੂਲੇ ਨੂੰ ਭੰਨ ਸੁੱਟੋ, ਹਰ ਪਾਪ ਦਾ ਜੂਲਾ ਜਿਹੜੀ ਆ ਬੁਰਿਆਈ ਉਹਨੂੰ ਆਪਣੇ ਜੀਵਨ ਚੋਂ ਦੂਰ ਕਰ ਦਿਓ। ਹਾਂਜੀ, ਕਿ ਇਹ ਨਹੀਂ ਭਈ ਤੁਸੀਂ ਆਪਣੀ ਰੋਟੀ ਭੁੱਖਿਆਂ ਨੂੰ ਵੰਡ ਦਿਓ, ਆਪਣੀ ਰੋਟੀ ਜਿਹੜੀ ਆ ਜਿਹੜੇ ਭੁੱਖੇ ਆ ਉਹਨਾਂ ਨੂੰ ਰੋਟੀ ਦਿਓ, ਭੁੱਖਿਆਂ ਨੂੰ ਰੋਟੀ ਵੰਡ ਦਿਓ। ਹਾਂਜੀ, ਅਤੇ ਬੇਘਰੇ ਮਸਕੀਨਾਂ ਨੂੰ ਆਪਣੇ ਘਰ ਲਿਆਓ, ਬੇਘਰੇ ਮਸਕੀਨਾਂ ਨੂੰ ਆਪਣੇ, ਹਾਂ ਵੀ ਜਿਹਨਾਂ ਦੇ ਬੇਘਰੇ ਆ ਉਹਨਾਂ ਨੂੰ ਘਰ ਲਿਆ ਕੇ ਰੋਟੀ ਪਾਣੀ ਖਿਲਾਓ, ਉਹਨਾਂ ਤੇ ਦਇਆ ਕਰੋ ਤੁਸੀਂ। ਜਦ ਤੁਸੀਂ ਨੰਗੇ ਨੂੰ ਵੇਖੋ ਤਾਂ ਉਸਨੂੰ ਕੱਜੋ, ਨੰਗੇ ਨੂੰ ਵੇਖੋ ਤਾਂ ਉਸਨੂੰ ਕੱਜੋ, ਅਤੇ ਆਪਣੇ ਸਾਥੀਆਂ ਤੋਂ ਆਪਣਾ ਮੂੰਹ ਨਾ ਲੁਕਾਓ, ਆਪਣੇ ਸਾਥੀਆਂ ਤੋਂ ਆਪਣਾ ਮੂੰਹ ਨਾ ਲੁਕਾਓ, ਵੀ ਦੂਸਰਿਆਂ ਤੇ ਭਾਵ ਦਇਆ ਵਾਲੀ ਦਾ, ਦੂਸਰਿਆਂ ਤੇ ਕਮਜ਼ੋਰਾਂ ਤੇ ਗਰੀਬਾਂ ਤੇ ਦਇਆ ਕਰੋ, ਵੀ ਤੰਗ ਨਾ ਕਰਿਓ, ਔਖਾ ਨਾ ਕਰੋ, ਪਰੇਸ਼ਾਨ ਨਾ ਕਰੋ, ਬਲਕਿ ਕੀ ਕਰੋ, ਦਇਆ ਕਰੋ, ਨਾਲ ਵਰਤ ਵੀ ਰੱਖੋ ਤੇ ਨਾਲ ਦੂਸਰਿਆਂ ਤੇ ਦਇਆ ਵੀ ਕਰੋ। ਅਗਲੀਆਂ ਐਤਾਂ ਵੀ ਅਸੀਂ ਦੇਖ ਸਕਦੇ ਹਾਂ। ਹਾਂਜੀ, ਫੇਰ ਤੇਰਾ ਚਾਨਣ ਫਜਰ ਵਾਂਗੂ ਫੁੱਟ ਨਿਕਲੇਗਾ, ਹਾਂ ਚਾਨਣ ਤੇਰਾ ਫਜਰ ਵਾਂਗੂ ਨਿਭਾਓ, ਰੋਸ਼ਨੀ ਦੇ ਨਾਲ ਭਰੂਗਾ ਤੈਨੂੰ, ਚਾਨਣ ਦੇ ਨਾਲ ਭਰੂਗਾ, ਗਿਆਨ ਦੇ ਨਾਲ ਭਰੂਗਾ, ਅੰਧਕੋਰ ਹਨੇਰਾ ਦੂਰ ਕਰੂਗਾ ਜੀਵਨਾਂ ਚੋਂ। ਹਾਂਜੀ, ਅਤੇ ਤੇਰੀ ਤੰਦਰੁਸਤੀ ਛੇਤੀ ਉਗੜ ਪਵੇਗੀ, ਤੇਰੀ ਤੰਦਰੁਸਤੀ ਛੇਤੀ ਉਗੜ ਪਵੇਗੀ, ਵੀ ਜਿਸ ਮਕਸਦ ਲਈ ਤੂੰ ਵਰਤ ਰੱਖਿਆ ਪਰਮੇਸ਼ਰ ਉਸ ਮਕਸਦ ਨੂੰ ਪੂਰਿਆ, ਪਰਮੇਸ਼ਰ ਉਸ ਮਕਸਦ ਨੂੰ ਪੂਰਿਆ ਜਿਸ ਮਕਸਦ ਲਈ ਵਰਤ ਰੱਖਿਆ, ਪਰਮੇਸ਼ਰ ਉਸ ਮਕਸਦ ਨੂੰ ਪੂਰਿਆ ਕਰੂਗਾ, ਤੇਰੀ ਤੰਦਰੁਸਤੀ ਛੇਤੀ ਉਗੜ ਪਵੇਗੀ, ਤੰਦਰੁਸਤੀ ਦਊਗਾ ਤੈਨੂੰ ਪਰਮੇਸ਼ਰ, ਚੰਗਿਆਈ ਦਊਗਾ, ਜਿਸ ਮਸਲੇ ਦੀ ਵਰਤ ਰੱਖਿਆ ਪਰਮੇਸ਼ਰ ਤੇਰਾ ਮਸਲਾ ਹੱਲ ਕਰੂਗਾ। ਅੱਗੇ ਤੇਰਾ ਧਰਮ ਤੇਰੇ ਅੱਗੇ ਅੱਗੇ ਚੱਲੇਗਾ, ਹਾਂ ਇਹ ਜਿਹੜੇ ਧਰਮ ਦੇ ਤੂੰ ਕੰਮ ਕਰਨੇ ਆ ਉਹ ਤੇਰੇ ਅੱਗੇ ਅੱਗੇ ਚੱਲਣਗੇ, ਧਰਮ ਦੇ ਸੱਚਾਈ ਦੇ ਕੰਮ ਕਰਨੇ ਆ ਉਹ ਅੱਗੇ ਅੱਗੇ ਚੱਲਣਗੇ ਤੇਰੇ। ਹਾਂਜੀ, ਯਹੋਵਾ ਦਾ ਪ੍ਰਤਾਪ ਤੇਰੇ ਪਿੱਛੇ ਰਾਖਾ ਹੋਵੇ, ਪਰਮੇਸ਼ਰ ਤੇਰੀ ਰਾਖੀ ਕਰੂਗਾ, ਪਰਮੇਸ਼ਰ ਤੇਰੀ ਰਾਖੀ ਕਰੂਗਾ, ਜਿਹੜੇ ਧਾਰਮਿਕ ਕੰਮ ਤੂੰ ਕਰਨੇ ਆ, ਭਲਿਆਈ ਦੇ ਕਰਨੇ ਆ, ਦੂਜਿਆਂ ਦਾ ਭਲਾ ਕਰਨਾ ਆ, ਉਹ ਤੇਰੇ ਅੱਗੇ ਅੱਗੇ ਚੱਲਣਗੇ, ਬੁਰਿਆਈਆਂ ਜਦੋਂ ਦੂਰ ਕਰੂੰਗਾ ਆਪਣੇ ਜੀਵਨ ਚੋਂ, ਵਧੀਆਂ ਦੂਰ ਕਰੂੰਗਾ, ਭਲਿਆਈ ਦੇ ਕੰਮ ਕਰੂੰਗਾ, ਉਹ ਭਲਿਆਈ ਤੇਰੇ ਅੱਗੇ ਅੱਗੇ ਚੱਲੂਗੀ, ਤੇ ਪਰਮੇਸ਼ਰ ਤੇਰੀ ਰਾਖੀ, ਪਰਮੇਸ਼ਰ ਤੇਰੀ ਰਾਖੀ ਕਰੇਗਾ। ਹਾਂਜੀ, ਤਦ ਤੂੰ ਪੁਕਾਰੇਗਾ ਅਤੇ ਯਹੋਵਾ ਉੱਤਰ ਦੇਵੇਗਾ, ਹਾਂ ਤੂੰ ਪੁਕਾਰੂਗਾ, ਅਰਦਾਸ ਕਰੂੰਗਾ ਤੇ ਪਰਮੇਸ਼ਰ ਤੈਨੂੰ ਉੱਤਰ, ਤੇਰੀ ਅਰਦਾਸ ਦਾ ਤੈਨੂੰ ਉੱਤਰ ਮਿਲੂਗਾ, ਤੇਰੀਆਂ ਬੇਨਤੀਆਂ ਅਰਦਾਸਾਂ ਜਿਹੜੀਆਂ ਉਹ ਪਰਮੇਸ਼ਰ ਦੇ ਹਜ਼ੂਰ ਪਹੁੰਚਣਗੀਆਂ, ਤਾਂ ਤੂੰ ਪੁਕਾਰੇਗਾ ਅਤੇ ਯਹੋਵਾ ਉੱਤਰ ਦੇਵੇਗਾ। ਅੱਗੇ ਤਦ ਤੂੰ ਦੁਹਾਈ ਦੇਵੇਗਾ ਅਤੇ ਉਹ ਆਖੇਗਾ ਮੈਂ ਹੈਗਾ, ਹਾਂ ਜਦ ਤੂੰ ਦੁਹਾਈ ਦਊਂਗਾ ਪਰਮੇਸ਼ਰ ਅੱਗੇ, ਨਾਲ ਬੁਰਾਈਆਂ ਵੀ ਦੂਰ ਕਰੂੰਗਾ, ਵਰਤ ਰੱਖੂੰਗਾ, ਤੇ ਪਰਮੇਸ਼ਰ ਆਖੇਗਾ ਮੈਂ ਕੀ ਆ ਹੈਗਾ ਆ, ਤਾਂ ਤੇਰੇ 'ਤੇ ਦਇਆ ਕਰੂਗਾ, ਜਿੱਦਾਂ ਤੂੰ ਦਇਆ ਦੂਜਿਆਂ 'ਤੇ ਦਇਆ ਕਰੂੰਗਾ ਤੇ ਪਰਮੇਸ਼ਰ ਤੇਰੇ 'ਤੇ ਵੀ ਦਇਆ ਕਰੇਗਾ। ਅੱਗੇ ਜੇ ਤੂੰ ਆਪਣੇ ਵਿਚਕਾਰੋਂ ਚੂਲਾ ਦੂਰ ਕਰੇ, ਬੁਰਿਆਈ ਨੂੰ ਆਪਣੇ ਵਿਚਕਾਰੋਂ ਦੂਰ ਕਰ ਦਵੇਂ, ਨਾਲੇ ਉਂਗਲ ਦੀ ਸਹਿਨਤ ਅਤੇ ਦੁਰਵਚਨ ਨੂੰ, ਉਂਗਲ ਦੀ ਸਹਿਨਤ ਵੀ ਨਿੰਦਾ ਕਰਨੀ ਜੇ ਤੂੰ ਛੱਡ ਦਵੇਂ, ਜੇ ਤੂੰ ਉਂਗਲਾਂ ਕਰਨੀਆਂ ਦੂਜਿਆਂ ਵੱਲ, ਨਿੰਦਾ ਕਰਨੀ ਤਿਆਗ ਦੇਵੇਂ, ਦੂਜਿਆਂ ਵੱਲ ਉਂਗਲਾਂ ਕਰਨੀਆਂ ਛੱਡ ਦੇਵੇਂ, ਦੋਸ਼ ਲਾਉਣੇ ਛੱਡ ਦੇਵੇਂ, ਤਾਂ ਦੂਜਿਆਂ ਦੇ ਨਾਲ ਭਲਿਆਈ ਕਰੇ। ਹਾਂਜੀ, ਜੇ ਤੂੰ ਭੁੱਖੇ ਲਈ ਆਪਣੀ ਜਾਨ ਡੋਲੇ, ਭੁੱਖੇ ਲਈ ਜਾਨ ਡੋਲੇ, ਭੁੱਖੇ ਨੂੰ
ਭੋਜਨ ਖਰਾਵੇ ਹਾਂਜੀ ਅਤੇ ਮਸਕੀਨ ਦੀ ਜਾਨ ਨੂੰ ਰਜਾਵੇ ਗਰੀਬ ਦੀ ਜਾਨ ਨੂੰ ਰਜਾਵੇ ਜਿਹੜਾ ਗਰੀਬ ਆ ਕਮਜ਼ੋਰ ਆ ਉਹਦੇ ਤੇ ਦਇਆ ਕਰੇ ਤਾਂ ਤੇਰਾ ਚਾਨਣ ਹਨੇਰੇ ਵਿੱਚ ਚੜੇਗਾ ਹਾਂਜੀ ਅਤੇ ਤੇਰਾ ਕੁੱਪ ਹਨੇਰੇ ਦੁਪਹਿਰ ਵਾਂਗ ਹੋਵੇਗਾ ਹਾਂ ਹਨੇਰਾ ਵੀ ਆਲੇ ਦੁਆਲੇ ਭਾਵੇਂ ਜਿੱਦਾਂ ਦੇ ਮਰਜ਼ੀ ਹਾਲਾਤ ਹੋਣਗੇ ਤੇ ਪਰਮੇਸ਼ਰ ਤੇ ਤੇ ਦਇਆ ਕਰੂਗਾ ਤੈਨੂੰ ਬਰਕਤ ਦਊਗਾ ਤੇਰੀ ਰਾਖੀ ਕਰੂਗਾ ਤੇਰੀ ਸਾਂਭ ਸੰਭਾਲ ਕਰੂਗਾ ਤੇਰਾ ਕੁੱਪ ਹਨੇਰ ਦੁਪਹਿਰ ਵਾਂਗੂ ਹੋਵੇਗਾ ਚਾਨਣ ਦੇ ਨਾਲ ਭਰੇਗਾ ਸੱਚਾਈ ਦੇ ਨਾਲ ਰੋਸ਼ਨੀ ਦੇ ਨਾਲ ਭਰ ਜਾਏਗਾ ਪਰਮੇਸ਼ਰ ਤੇਰੀ ਅਗਵਾਈ ਕਰੂਗਾ ਜੇ ਤੂੰ ਵਰਿਆਈਆਂ ਨੂੰ ਜੀਵ ਚੋਂ ਦੂਰ ਕਰਕੇ ਦੂਜਿਆਂ ਦੇ ਨਾਲ ਭਲਾਈ ਕਰੇ ਨਾਲ ਵਰਤ ਵੀ ਰੱਖੇ ਤਾਂ ਪਰਮੇਸ਼ਰ ਬੜੀ ਆਸ਼ਿਸ਼ ਤੈਨੂੰ ਦਊਗਾ ਅਗਲੀ ਆਇਤ ਵੀ ਪੜ੍ਹ ਸਕਦੇ ਹਾਂ ਯਹੋਵਾ ਤੇਰੀ ਅਗਵਾਈ ਸਦਾ ਕਰਦਾ ਰਹੇਗਾ ਪਰਮੇਸ਼ਰ ਦਾ ਆਤਮਾ ਤੇਰੀ ਅਗਵਾਈ ਕਰੂਗਾ ਯਹੋਵਾ ਤੇਰੀ ਅਗਵਾਈ ਸਦਾ ਕਰਦਾ ਰਹੇਗਾ ਹਾਂਜੀ ਝੁਲਸਿਆ ਥਾਵਾਂ ਵਿੱਚ ਤੇਰੀ ਜਾਨ ਨੂੰ ਤ੍ਰਿਪਤ ਕਰੇਗਾ ਭਾਵੇਂ ਆਲੇ ਦੁਆਲੇ ਜਿੱਦਾਂ ਦੇ ਮਰਜ਼ੀ ਹਾਲਾਤ ਹੋਣਗੇ ਤੰਗੀ ਮੁਸੀਬਤ ਵਾਲੇ ਦੁੱਖ ਵਾਲੇ ਤੰਗੀ ਵਾਲੇ ਹੋਣਗੇ ਪਰ ਤੇਰੀ ਜਾਨ ਨੂੰ ਤੇਰੇ ਪਤਾ ਕਰੂਗਾ ਤੰਗੀ ਦੇ ਵਿੱਚ ਵੀ ਤੇਰੀ ਰਾਖੀ ਕਰ ਤੰਗੀ ਦੇ ਵਿੱਚ ਵੀ ਤੈਨੂੰ ਆਸ਼ਿਸ਼ ਤੇਰੀ ਜਾਨ ਨੂੰ ਰਜਾਊਗਾ ਉਹ ਤੰਗੀ ਦੇ ਵਿੱਚ ਵੀ ਝੁਲਸਿਆਂ ਥਾਵਾਂ ਵਿੱਚ ਤੇਰੀ ਜਾਨ ਨੂੰ ਤ੍ਰਿਪਤ ਕਰੇਗਾ ਕਿ ਹਾਲਾਤ ਭਾਵੇਂ ਜਿੱਦਾਂ ਦੇ ਦੁੱਖ ਵਾਲੇ ਕਸ਼ਟ ਵਾਲੇ ਕਾਲ ਵਾਲੇ ਹੋਣਗੇ ਪਰ ਤੇਰੇ ਲਈ ਇੰਤਜ਼ਾਮ ਉਹ ਜ਼ਰੂਰ ਕਰੇਗਾ ਤੇਰੀ ਜਾਨ ਨੂੰ ਰਜਾਏਗਾ ਤੰਗੀ ਦੇ ਵਿੱਚ ਵੀ ਤੇਰੀ ਜਾਨ ਨੂੰ ਰਜਾਏਗਾ ਦੁੱਖਾਂ ਵਾਲੇ ਹਾਲਾਤਾਂ ਦੇ ਵਿੱਚ ਵੀ ਤੈਨੂੰ ਸੰਭਾਲ ਕੇ ਰੱਖੂਗਾ ਜਦੋਂ ਤੂੰ ਵਰਤ ਵੀ ਰੱਖੂਗਾ ਅਤੇ ਵਰਿਆਈ ਨੂੰ ਵੀ ਆਪਣੇ ਜੀਵਨ 'ਚੋਂ ਦੂਰ ਕਰੂੰਗਾ ਅਤੇ ਦੂਸਰਿਆਂ ਦੇ ਨਾਲ ਭਲਿਆਈ ਕਰੂੰਗਾ ਹਾਂਜੀ ਅਤੇ ਤੇਰੀਆਂ ਹੱਡੀਆਂ ਨੂੰ ਮਜ਼ਬੂਤ ਕਰੇਗਾ ਤੇਰੀਆਂ ਹੱਡੀਆਂ ਵੀ ਮਜ਼ਬੂਤ ਕਰੇਗਾ ਹੱਡੀਆਂ ਨੂੰ ਮਜ਼ਬੂਤ ਕਰੇਗਾ ਹੱਡੀਆਂ ਕਮਜ਼ੋਰ ਨਹੀਂ ਰਹਿਣ ਦਊਗਾ ਮਜ਼ਬੂਤ ਕਰ ਦਊਗਾ ਤਕੜੀਆਂ ਕਰ ਦਊਗਾ ਤੂੰ ਸਿੰਜੇ ਹੋਏ ਬਾਗ ਜਿਹਾ ਹੋਵੇਗਾ ਸਿੰਜੇ ਹੋਇਆ ਬਾਗ ਵੀ ਜੇ ਬਾਗ ਨੂੰ ਪਾਣੀ ਲੱਗਾ ਹੁੰਦਾ ਜਦੋਂ ਬਾਗ ਨੂੰ ਪਾਣੀ ਲੱਗਾ ਬਹੁਤ ਹਰਿਆ ਭਰਿਆ ਹੋ ਜਾਂਦਾ ਅਤੇ ਜਦੋਂ ਪਾਣੀ ਨਹੀਂ ਲੱਗਾ ਹੁੰਦਾ ਉਹ ਮੁਰਝਾ ਜਾਂਦਾ ਵੀ ਸਿੰਜੇ ਹੋਏ ਬਾਗ ਦੀ ਤਰ੍ਹਾਂ ਜਿੱਦਾਂ ਸਿੰਜਿਆ ਹੋਇਆ ਬਾਗ ਹਰਿਆ ਭਰਿਆ ਹੋ ਜਾਂਦਾ ਪਰਮੇਸ਼ਰ ਇੱਦਾਂ ਤੈਨੂੰ ਹਰਿਆ ਭਰਿਆ ਕਰ ਦੂਗਾ ਵੀ ਸਾਰੇ ਪਾਸੇ ਖੁਸ਼ਹਾਲੀ ਵਾਲੀ ਬਰਕਤ ਵਾਲੀ ਗੱਲ ਹੋ ਜਾਊਗੀ ਆਤਮਕ ਤੌਰ 'ਤੇ ਵੀ ਸਰੀਰਕ ਤੌਰ 'ਤੇ ਵੀ ਖੁਸ਼ਹਾਲੀ ਵਾਲੀ ਗੱਲ ਹੋ ਹਾਂਜੀ ਅਤੇ ਉਸ ਸੁੰਭ ਜਿਹਾ ਜਿਹਦਾ ਪਾਣੀ ਮੁੱਕਦਾ ਨਹੀਂ ਹਾਂ ਉਹ ਸੁੰਭ ਜਿਹਦਾ ਪਾਣੀ ਮੁੱਕਦਾ ਨਹੀਂ ਉੱਦਾਂ ਦਾ ਤੈਨੂੰ ਬਣਾ ਦਊਗਾ ਆਨੰਦ ਨਾਲ ਭਰਿਆ ਰਹੂੰ ਸ਼ਾਂਤੀ ਨਾਲ ਭਰਿਆ ਰਹੂੰ ਵਚਨ ਦੇ ਨਾਲ ਭਰਿਆ ਰਹੂੰਗਾ ਅਤੇ ਅੰਮ੍ਰਿਤ ਜਲ ਦੇ ਨਾਲ ਤੈਨੂੰ ਤ੍ਰਿਪਤ ਕਰੂਗਾ ਤੇਰੀ ਆਤਮਾ ਨੂੰ ਜਦੋਂ ਵਰਤ ਰੱਖੂੰਗਾ ਅਤੇ ਨਾਲ ਵਰਿਆਈ ਨੂੰ ਵੀ ਤਿਆਗ ਦਊਂਗਾ ਇਹ ਬੜੀਆਂ ਗੱਲਾਂ ਆਸ਼ਿਸ਼ ਵਾਲੀਆਂ ਲਿਖੀਆਂ ਗਈਆਂ ਵੀ ਜਦੋਂ ਵਰਤ ਰੱਖ ਕੇ ਵਰਿਆਈ ਛੱਡ ਕੇ ਉਹਦੇ ਰਾਹ 'ਤੇ ਚੱਲਣਾ ਅਤੇ ਬੜੀਆਂ ਬਰਕਤ ਵਾਲੀਆਂ ਗੱਲਾਂ ਵਾਅਦੇ ਜਿਹੜੇ ਆ ਵਾਅਦੇ ਕਹਿ ਸਕਦੇ ਹਾਂ ਪਰਮੇਸ਼ਰ ਨੇ ਬੜੇ ਵਾਅਦੇ ਕੀਤੇ ਆ ਹਾਂਜੀ ਤੇਰੇ ਵਿੱਚੋਂ ਦੇ ਪ੍ਰਾਚੀਨ ਥੇਹਾਂ ਨੂੰ ਉਸਾਰਨਗੇ ਹਾਂਜੀ ਤੂੰ ਬਹੁਤੀਆਂ ਪੀੜ੍ਹੀਆਂ ਦੀਆਂ ਨੀਹਾਂ ਉਠਾਵੇਂਗਾ ਹਾਂ ਵੀ ਜਦੋਂ ਤੂੰ ਇੱਦਾਂ ਕਰੂੰਗਾ ਵੀ ਬਹੁਤ ਲੋਕ ਪ੍ਰਭੂ ਦੇ ਵਿੱਚ ਆਉਣਗੇ ਬਹੁਤ ਲੋਕ ਪ੍ਰਭੂ ਦੇ ਵਿੱਚ ਆਉਣਗੇ ਤੇਰੇ ਦੁਆਰਾ ਬਹੁਤ ਲੋਕਾਂ ਨੂੰ ਆਸ਼ਿਸ਼ ਮਿਲੂਗੀ ਅੱਗੇ ਅਤੇ ਤੂੰ ਤੇੜ ਦਾ ਮੁਰੰਮਤ ਕਰਨ ਵਾਲਾ ਹਾਂ ਤੇੜ ਦਾ ਮੁਰੰਮਤ ਕਰਨ ਵਾਲਾ ਵੀ ਜਿਹੜੇ ਪਰਮੇਸ਼ਰ ਤੋਂ ਜਿੱਦਾਂ ਤੇੜ ਪੈ ਜਾਂਦੀ ਦੀਵਾਰ 'ਚ ਵੀ ਜਿਹੜੇ ਪਰਮੇਸ਼ਰ ਤੋਂ ਜੁਦਾ ਹੋ ਗਏ ਦੂਰ ਹੋ ਗਏ ਜਦੋਂ ਵਰਤ ਰੱਖ ਕੇ ਸਹੀ ਵਰਤ ਰੱਖ ਕੇ ਉਹਦੇ ਰਾਹ 'ਤੇ ਚੱਲੂਗਾ ਅਤੇ ਜਿਹੜੇ ਜੁਦਾ ਹੋ ਗਏ ਉਹ ਵੀ ਪਰਮੇਸ਼ਰ ਨਾਲ ਮਿਲ ਜਾਣਗੇ ਉਹ ਪਰਮੇਸ਼ਰ ਦੇ ਨਾਲ ਮਿਲ ਜਾਣਗੇ ਤੇਰੇ ਵਿੱਚੋਂ ਦੇ ਪ੍ਰਾਚੀਨ ਥੇਹ ਨੂੰ ਉਸਾਰਨਗੇ ਭਾਵ ਇਹ ਕਿ ਜਿਹੜੇ ਇਹਦਾ ਮਤਲਬ ਹੀ ਉਹ ਆ ਵੀ ਜਿਹੜੇ ਪਰਮੇਸ਼ਰ ਦੇ ਵਚਨ ਤੋਂ ਦੂਰ ਹੋ ਗਏ ਉਹ ਵੀ ਤੇਰੇ ਦੁਆਰਾ ਪ੍ਰਭੂ ਦੇ ਵਿੱਚ ਆ ਜਾਣਗੇ ਉਹ ਪ੍ਰਾਚੀਨ ਥੇ ਪੁਰਾਣੇ ਥੇ ਜਿਹੜੇ ਹੋ ਜਾਂਦੇ ਆ ਵੀ ਜਿਹੜੇ ਵਚਨ ਤੋਂ ਦੂਰ ਦੇਰਦੇ ਹੋ ਜਾਂਦੇ ਆ ਉਹ ਵੀ ਤੇਰੇ ਦੁਆਰਾ ਪ੍ਰਭੂ ਦੇ ਵਿੱਚ ਆ ਜਾਣਗੇ ਉਹਨਾਂ ਨੂੰ ਵੀ ਤੇਰੇ ਦੁਆਰਾ ਆਸ਼ਿਸ਼ ਮਿਲ ਜਾਊਗੀ ਉਹਨਾਂ ਨੂੰ ਤੇਰੇ ਦੁਆਰਾ ਆਸ਼ਿਸ਼ਗੀ ਹਾਂਜੀ ਵਸੇਬਿਆਂ ਦੇ ਰਾਹਾਂ ਦਾ ਸੁਧਾਰਕ ਸੁਧਾਰ ਕਰਨ ਵਾਲਾ ਤੂੰ ਬਣ ਜਾਊਗਾ ਵਸੇਬਿਆਂ ਦਾ ਵੀ ਜਿਹੜੇ ਚੱਲ ਰਹੇ ਆ ਉਹਨਾਂ ਨੂੰ ਵੀ ਤੇਰੇ ਦੁਆਰਾ ਆਸ਼ਿਸ਼ ਮਿਲੂਗੀ ਜਿਹੜੇ ਨਹੀਂ ਚੱਲ ਰਹੇ ਉਹ ਵੀ ਚੱਲਣ ਵਾਲੇ ਬਣ ਜਾਣਗੇ ਉਹਨਾਂ ਨੂੰ ਵੀ ਆਸ਼ਿਸ਼ ਮਿਲ ਜਾਊਗੀ
ਬਸੇਵਿਆਂ ਦੇ ਰਾਹਾਂ ਦਾ ਸੁਧਾਰਕ ਅਖਵਾਏਗਾ। ਜਿਹੜੇ ਚੱਲ ਰਹੇ ਉਹਨਾਂ ਨੂੰ ਵੀ ਆਸ਼ੀਸ਼, ਜਿਹੜੇ ਨਹੀਂ ਚੱਲ ਰਹੇ ਉਹਨਾਂ ਨੂੰ ਵੀ ਆਸ਼ੀਸ਼ ਮਿਲੂਗੀ। ਉਹ ਵੀ ਚੱਲਣ ਵਾਲੇ ਬਣ ਜਾਣਗੇ। ਜਿਹੜੇ ਪਰਮੇਸ਼ੁਰ ਤੋਂ ਦੂਰ ਹੋ ਗਏ ਆ ਉਹ ਵੀ ਪਰਮੇਸ਼ੁਰ ਦੇ ਰਾਹ 'ਤੇ ਚੱਲਣ ਵਾਲੇ ਬਣ ਜਾਣਗੇ। ਇੱਥੇ ਇਹ ਬਰਕਤ ਦੀਆਂ ਗੱਲਾਂ ਜਿਹੜੀਆਂ ਲਿਖੀਆਂ ਗਈਆਂ ਵੀ ਜਦੋਂ ਸਹੀ ਵਰਤ ਰੱਖ ਕੇ ਅਤੇ ਰਾਹ 'ਤੇ ਚੱਲਣਾ, ਵਧੀਆਂ ਨੂੰ ਜੀਵਨ ਦੇ ਵਿੱਚ ਦੂਰ ਕਰ ਦੇਣਾ, ਭਲਿਆਈ ਕਰਨੀ ਆ, ਦੂਜਿਆਂ ਦੇ ਨਾਲ ਦਇਆ ਕਰਨੀ ਆ, ਬੁਰਿਆਈ ਨੂੰ ਆਪਣੇ ਜੀਵਨ ਦੇ ਵਿੱਚ ਦੂਰ ਕਰਨਾ, ਅਤੇ ਫਿਰ ਤੈਨੂੰ ਵੀ ਆਸ਼ੀਸ਼ ਮਿਲੂ ਤਾਂ ਤੇਰੇ ਦੁਆਰਾ ਦੂਜਿਆਂ ਨੂੰ ਆਸ਼ੀਸ਼ ਮਿਲੇਗੀ। ਸੋ ਇੱਕ ਵਚਨ ਅਸੀਂ ਹੋਰ ਪੜ੍ਹਾਂਗੇ, ਜੁਨਾਹ ਦੀ ਪੁਸਤਕ ਵੀ ਅਸੀਂ ਉਹਦੇ ਵਿੱਚੋਂ ਵੀ ਪੜ੍ਹ ਸਕਦੇ ਹਾਂ। ਇੱਥੇ ਵੀ ਅਸੀਂ ਵਰਤ ਦੀ ਮਹੱਤਤਾ ਜਿਹੜੀ ਦੇਖ ਸਕਦੇ ਹਾਂ। ਜੁਨਾਹ ਦੀ ਪੁਸਤਕ ਅਸੀਂ ਕੱਢ ਸਕਦੇ ਹਾਂ, ਜੁਨਾਹ ਦੀ ਪੁਸਤਕ ਉਹਦੀ ਅਸੀਂ 3 ਅਧਿਆਏ ਅਸੀਂ ਦੇਖ ਸਕਦੇ ਹਾਂ। ਇੱਥੇ ਨਿਨਵਾ ਸ਼ਹਿਰ ਦੇ ਲੋਕਾਂ ਦੇ ਬਾਰੇ ਬਿਆਨ ਆ। ਜੋ ਨਿਨਵਾ ਸ਼ਹਿਰ ਦੇ ਲੋਕ ਪਰਮੇਸ਼ੁਰ ਤੋਂ ਡਰਦੇ ਨਹੀਂ ਸੀ, ਉੱਥੇ ਵੀ ਝਗੜੇ ਵਾਲੀਆਂ ਗੱਲਾਂ ਕਾਫੀ ਸੀ, ਜ਼ੁਲਮ ਵਾਲੀਆਂ ਗੱਲਾਂ ਕਾਫੀ ਸੀ, ਇੱਕ ਦੂਜੇ ਨੂੰ ਔਖੀਆਂ ਕਰਦੇ ਸੀ, ਪਰੇਸ਼ਾਨ ਕਰਦੇ ਸੀ, ਜ਼ੁਲਮ ਕਰਦੇ ਸੀ, ਬੁਰਿਆਈ ਦੇ ਵਿੱਚ ਸਮਾਂ ਬਤੀਤ ਕਰਦੇ ਸੀ। ਅਤੇ ਉਸ ਸਮੇਂ ਨਵੀਂ ਪਰਮੇਸ਼ੁਰ ਦਾ ਜਨਾਹ ਜਿਹਦੇ ਨਾਲ ਗੱਲ ਕੀਤੀ ਪਰਮੇਸ਼ੁਰ ਨੇ, ਲਓ ਜੀ 3 ਅਧਿਆਏ ਉਹਦੀ ਪਹਿਲੀ ਐਤ ਅਸੀਂ ਪੜ੍ਹ ਸਕਦੇ ਹਾਂ। ਹਾਂਜੀ, ਯਹੋਵਾ ਦੀ ਬਾਣੀ ਦੂਜੀ ਵਾਰ ਜੁਨਾਹ ਨੂੰ ਆਈ। ਪਰਮੇਸ਼ੁਰ ਦੀ ਬਾਣੀ ਦੂਜੀ ਵਾਰੀ ਆਈ, ਪਹਿਲਾਂ ਵੀ ਬਚਨ ਬਾਣੀ ਆਈ ਸੀ ਜਿਹਦੇ ਬਾਰੇ ਅਸੀਂ ਪਹਿਲਾਂ ਸੁਣਿਆ ਕਿ ਉਹ ਨੀਨਵਾ ਨੂੰ ਜਾਣ ਦੀ ਵਾਇ ਤਰਸ਼ੀਸ਼ ਨੂੰ ਚਲਾ ਗਿਆ ਸੀ, ਸ਼ਿਪ ਦੇ ਵਿੱਚ ਬਹਿ ਗਿਆ, ਜਿਹਦੇ ਬਾਰੇ ਪਹਿਲਾਂ ਵੀ ਸੁਣਿਆ ਆਪਾਂ, ਪਹਾੜਾ ਦੇ ਕੇ ਉਹਦਾ ਤੂਫਾਨ ਆ ਗਿਆ, ਸਮੁੰਦਰ ਵਿੱਚ ਪਰਮੇਸ਼ੁਰ ਨੇ ਤੇਜ ਹਨੇਰੀ ਵਗਾ ਦਿੱਤੀ, ਉਹ ਜਨਾਹ ਦੇ ਕਰਕੇ ਆਈ ਸੀ। ਜਦੋਂ ਉਹਨਾਂ ਨੇ ਜਿਹੜੇ ਸ਼ਿਪ ਦੇ ਵਿੱਚ ਸੀ ਗੁਣਾ ਪਾ ਕੇ ਦੇਖਿਆ, ਅਤੇ ਗੁਣਾ ਜਨਾਹ ਦੇ ਨਾਂ ਦਾ ਨਿਕਲਿਆ ਵੀ ਕਿਹਦੇ ਕਰਕੇ ਬਿਪਤ ਆਈ ਆ, ਅਤੇ ਉਹਨੇ ਕਿਹਾ ਵੀ ਮੈਨੂੰ ਤੁਸੀਂ ਸਮੁੰਦਰ ਵਿੱਚ ਸਿੱਟ ਦਿਓ ਤਾਂ ਤੂਫਾਨ ਤੁਹਾਡੇ ਲਈ ਸ਼ਾਂਤ ਹੋ ਜਾਊਗਾ। ਅਤੇ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਨਾ ਅਸੀਂ ਸਿੱਟੀਏ, ਬਦੋਸ਼ੇ ਦੀ ਜਾਨ ਦਾ ਸਾਡੇ 'ਤੇ ਦੋਸ਼ ਨਾ ਲੱਗੇ, ਪਰ ਪਰਮੇਸ਼ੁਰ ਨੇ ਇੱਕ ਪਹਿਲੇ ਮੱਛੀ ਠਾ ਛੱਡੀ ਸੀ। ਉਹਨਾਂ ਨੇ ਕੋਸ਼ਿਸ਼ ਕੀਤੀ ਬਈ ਸ਼ਿਪ ਜਿਹੜਾ ਆ ਉਹ ਡੁੱਬੇ ਨਾ, ਪਰ ਤੂਫਾਨ ਜਿਹੜਾ ਤੇਜ਼ ਹੁੰਦਾ ਗਿਆ, ਉਹਨਾਂ ਨੇ ਜਨਾਹ ਨੂੰ ਚੁੱਕ ਕੇ ਸਮੁੰਦਰ ਵਿੱਚ ਸਿੱਟ ਦਿੱਤਾ। ਜਦੋਂ ਸਿੱਟ ਦਿੱਤਾ ਤਾਂ ਮੱਛੀ ਪਹਿਲਾਂ ਹੀ ਪਰਮੇਸ਼ੁਰ ਨੇ ਠਾਈ ਰੱਖੀ ਸੀ, ਉਹ ਮੱਛੀ ਦੇ ਢਿੱਡ ਦੇ ਵਿੱਚ ਚਲਾ ਗਿਆ। 3 ਦਿਨ ਅਤੇ 3 ਰਾਤਾਂ ਮੱਛੀ ਦੇ ਢਿੱਡ ਦੇ ਵਿੱਚ, ਉੱਥੇ ਦਹਾਈ ਦਿੱਤੀ, ਉੱਥੇ ਬੇਨਤੀਆਂ ਕੀਤੀਆਂ, ਅਰਦਾਸਾਂ ਕੀਤੀਆਂ, ਅਤੇ ਪਰਮੇਸ਼ੁਰ ਨੇ ਮੱਛੀ ਨੂੰ ਕਿਹਾ, ਅਤੇ ਮੱਛੀ ਨੇ ਥਲ ਦੇ ਉੱਪਰ ਲਿਆ ਕੇ ਜਨਾਹ ਨੂੰ ਉਗਲਾਸ਼ ਦਿੱਤਾ। ਪਰਮੇਸ਼ੁਰ ਦਾ ਸ਼ੁਕਰ ਆ ਵੀ ਜਨਾਹ ਜਿੰਦਾ ਹੀ ਬਾਹਰ ਨਿਕਲਿਆ। ਫਿਰ ਪਰਮੇਸ਼ੁਰ ਨੇ ਉਹਦੇ ਨਾਲ ਗੱਲ ਕੀਤੀ, ਹਾਂਜੀ ਦੂਜੀ ਵਾਰ ਗੱਲ ਕੀਤੀ, ਪਰਮੇਸ਼ੁਰ ਦੀ ਬਾਣੀ ਦੂਜੀ ਵਾਰ ਜਨਾਹ ਨੂੰ ਆਈ। ਹਾਂਜੀ, ਉੱਠ ਉਸ ਵੱਡੇ ਸ਼ਹਿਰ ਨੀਨਵਾ ਨੂੰ ਜਾ, ਉੱਠ ਉਸ ਵੱਡੇ ਸ਼ਹਿਰ ਨੀਨਵਾ ਨੂੰ ਜਾ, ਹਾਂਜੀ, ਅਤੇ ਉਸ ਨੂੰ ਇਸ ਗੱਲ ਦਾ ਪ੍ਰਚਾਰ ਕਰ, ਇਸ ਗੱਲ ਦਾ ਪ੍ਰਚਾਰ ਕਰ ਜਿਹੜੀ ਮੈਂ ਤੈਨੂੰ ਦੱਸਦਾ, ਜਿਹੜੀ ਮੈਂ ਤੈਨੂੰ ਦੱਸਦਾ। ਤਦ ਜੁਨਾਹ ਯਹੋਵਾ ਦੇ ਆਖੇ ਅਨੁਸਾਰ, ਜੁਨਾਹ ਪਰਮੇਸ਼ੁਰ ਦੇ ਆਖੇ ਅਨੁਸਾਰ ਉਸ ਨਗਰ ਨੂੰ ਤੁਰ ਪਿਆ। ਹਾਂਜੀ, ਉੱਠ ਕੇ ਨੀਨਵਾ ਨੂੰ ਗਿਆ, ਉੱਠ ਕੇ ਨੀਨਵਾ ਸ਼ਹਿਰ ਵਿੱਚ ਚਲਾ ਗਿਆ। ਨੀਨਵਾ ਇੱਕ ਬਹੁਤ ਹੀ ਵੱਡਾ ਸ਼ਹਿਰ ਸੀ, ਹਾਂਜੀ, ਜਿਹਦੇ ਵਿੱਚ ਦਾ ਪੈਂਡਾ 3 ਦਿਨਾਂ ਦਾ ਸੀ। ਨੀਨਵਾ ਇੱਕ ਵੱਡਾ ਸ਼ਹਿਰ ਸੀ ਜਿਹਦੇ ਵਿੱਚ ਦਾ ਪੈਂਡਾ 3 ਦਿਨਾਂ ਦਾ ਸੀ, ਵੀ ਜੇ ਪੈਦਲ ਪ੍ਰਚਾਰ ਕਰਦਾ ਉਹ ਤੇ 3 ਦਿਨ ਉਹਨੂੰ ਲੱਗਣੇ ਸੀ, 3 ਦਿਨ ਦਾ ਪੈਂਡਾ। ਲਓ ਜੀ ਜਨਾਹ ਚਲਾ ਗਿਆ, ਪਰਮੇਸ਼ੁਰ ਦੇ ਵਚਨ ਦੇ ਅਨੁਸਾਰ ਉਹ ਚਲਾ ਗਿਆ ਤੇ ਉੱਥੇ ਜਾ ਕੇ ਉਹਨੇ ਪ੍ਰਚਾਰ ਸ਼ੁਰੂ ਕੀਤਾ। ਹਾਂਜੀ, ਸੋ ਜੁਨਾਹ ਸ਼ਹਿਰ ਵਿੱਚ ਵੜਨ ਲੱਗਾ, ਹਾਂਜੀ, ਅਤੇ ਇੱਕ ਦਿਨ ਦਾ ਪੈਂਡਾ ਕੀਤਾ। ਜੁਨਾਹ ਸ਼ਹਿਰ ਵਿੱਚ ਵੜਨ ਲੱਗਾ, ਪੈਂਡਾ ਕੀਤਾ, ਪ੍ਰਚਾਰ ਕੀਤਾ ਉਹਨੇ। ਹਾਂਜੀ, ਤਦ ਉਹਨੇ ਪੁਕਾਰਿਆ, ਅਤੇ ਆਖਿਆ, ਹਾਂਜੀ, ਹੋਰ 40 ਦਿਨਾਂ ਨੂੰ ਨੀਨਵਾ ਢਾਇਆ ਜਾਵੇਗਾ। ਹੋਰ 40 ਦਿਨਾਂ ਤੇ ਨੀਨਵਾ ਢਾ ਦਿੱਤਾ, ਹੋਰ 40 ਦਿਨਾਂ ਤੇ ਨੀਨਵਾ ਸ਼ਹਿਰ ਜਿਹੜਾ ਆ ਖਤਮ ਕਰ ਦਿੱਤਾ ਜਾਊ। ਸੋ ਇੱਥੇ ਅਸੀਂ ਬੱਚਿਆਂ 'ਚੋਂ ਸੁਣਿਆ, ਇੱਥੇ ਇੰਨਾ ਹੀ ਲਿਖਿਆ ਗਿਆ,
पर होर भी बहुत सारिया गल्लां उत्थे उन्हें प्रचार कीतियां होणगियां, होर भी बहुत सारिया गल्लां दसियां होणगियां। ते जदों उन्हां लोकां ने सुनिया, हाँ जी अगली लाइन पढ़ो, तद नीनवा दे लोकां ने परमेश्वर उत्ते प्रतीत कीती। हाँ, नीनवा दे लोकां ने विश्वास कर लिया परमेश्वर ते, होर भी वचन दीआं गल्लां कीतियां होणगियां। जदों प्रचार कीता ते लोकां ने परमेश्वर दे वचन ते विश्वास कर लिया। अगे, अते वर्त रखण दा होका दिता, वर्त रखण दा होका दिता, अते वड्डियां तो लैके निक्कियां तोड़ी उन्हां ने तप्पड़ पा लए। हाँ, वर्त रखण दा होका दिता उन्हां लोकां ने, वर्त रख लै निक्कियां तो लैके वड्डियां तई सारियां ने तप्पड़ पैंदे। सो ये जिहड़ी गल आ, हो सकदा जनाह ने दसी होवे उन्हां नूं, हो सकता ना दसी हो, सकता उन्होंने कोई सियाने बंदे होंगे बच्चे जानने वाले, जो वर्त रख लिया उन्हें, क्योंकि इतने नहीं लिखा गया। हो सकता उत्थे कुछ सियाने समझदार होंगे बंदे, जा हो सकता जिन्हां ने यह गल उन्होंने दसी हो, पर इतने असं पढ़िया बई बई जिन्हां ने प्रचार किया होर चालिया दिनों ते नीनवा शहर जिहड़ा ढाया जाओ, पर उन्हां लोकां ने बचा दे लई छुटकारे दे लई वर्त भी रख लिया ते तप्पड़ भी पहन लिया। निक्कियां तो लैके वड्डियां तई सारिया ने तप्पड़ पहन लिया, वर्त रख लिया, रोटी छड्ड दित्ती। लो जी अगली आयत भी पढ़ो। हाँ जी, एक खबर नीनवा दे पातशाह नूं अपड़ पई। नीनवा दे पातशाह नूं भी एक खबर अपड़ी, जिहड़ी उत्थे प्रचार कीता गया, जिन्हां ने प्रचार कीता। हाँ जी, तां ओ अपनी राजगद्दी तों उठिया, राजा भी अपनी राजगद्दी तों उठिया। हाँ जी, अपना शाही जूबा ला सुटिया, शाही जूबा ला सुटिया, राजिया ने कपड़े उन्हें लाते। हाँ जी, अते तप्पड़ पा के राख विच बैठ गया, वो भी तप्पड़ पा के राख विच बैठ गया। राजे नूं भी हो सकदा इस गल दा ज्ञान हो गया भी हुण परमेश्वर दे अगे तारले बेनतियां करन दे नाल, तप्पड़ पहन दे नाल छुटकारा हो सकदा, बचा हो सकदा। लो जी, आप भी उन्हें इदां कीती ते उन्हें शहर दे विच फरमान भी जारी करा दिता। पढ़ सकते हैं। हाँ जी, ता उसने होका दिता, उन्हें होका दवाया। हाँ जी, अते नीनवा विच प्रचार कीता, नीनवा दे विच हुण उन्हें आप प्रचार कराया। हाँ जी, पातशाह अते उसदे सरदारां दा फरमान, पातशाह अते उसदे सरदारां दा फरमान, नीनवा दे विच उन्हें आप प्रचार कराया, पातशाह अते उसदे सरदारां दा फरमान, नीनवा दे विच उन्हें आप प्रचार कराया। उन्हों भी इस गल का ज्ञान हो, खबर हो भी इस तरह छुटकारा हो सकता, इदा बचाव हो सकता, फरमान जारी कराता। हाँ जी, ना आदमी ना पशु, ना आदमी ना पशु, ना वग ना इजड़ कुछ चखण, ना वग ना इजड़, ना पशु ना इजड़ भेडा बकरिया कुछ खान, हाँ हाँ, ओ ना खान ना पानी पीन, ओ ना खान ते ना पानी, ना खान ते ना पानी पीन, खान पीन दा भी वर्त उन्हां दा रखा दिता जाए। हाँ जी, पर आदमी और पशु तप्पड़ा नाल ढके हुए होण, आदमी ते पशु तप्पड़ा दे नाल ढके हुए होण, अते परमेश्वर दे अगे जोर ला के तरले करन, परमेश्वर दे अगे जोर ला के तरले करन, तरले कीते जाण परमेश्वर अगे, वर्त भी रखिया जाए, तारले भी कीते जान। अगली लाइन, हाँ जी, सब कोई आपो अपने भैड़े राह तों अते आपो अपने जुलम तों जो कर रहे हन मुंह मोड़न। हाँ, जेड़ी गल असी पहला पढ़ी जशा जां नवी दे द्वारा, बे हर कोई आपो अपने भैड़े राह तों मुंह मोड़न ते जुलम जिहड़ा कर रहा उन्हां तों भी मुंह मोड़न। जेड़ी गल परमेश्वर ने जशा जवी नवी दे द्वारा इसराइली लोगों नूं कही, ये नीनवा शहर जिहड़ा इसराइल दे विच नहीं सी, नीनवा शहर इसराइली नहीं सी, ये वक्खरा शहर सी,
ਇਹ ਵੱਖਰਾ ਸ਼ਹਿਰ ਸੀ, ਇਸਰਾਇਲ ਦੇ ਵਿੱਚ ਨਹੀਂ ਸੀ। ਤੇ ਜਿਹੜੀ ਗੱਲ ਪਰਮੇਸ਼ਰ ਨੇ ਜਸ਼ਾ ਜੀ ਜਾ ਦੇ ਦੁਆਰਾ ਇਸਰਾਇਲੀਆਂ ਨੂੰ ਕਹੀ, ਉਹੀ ਗੱਲ ਅਸੀਂ ਇੱਥੇ ਦੇਖ ਰਹੇ ਹਾਂ ਵੀ ਰਾਜੇ ਨੇ ਵੀ ਉਸ ਗੱਲ ਦਾ ਪ੍ਰਮਾਣ ਜਾਰੀ ਕਰਾਇਆ ਵੀ ਹਰ ਕੋਈ ਆਪੋ ਆਪਣੇ ਭੈੜੇ ਰਾਹ ਤੋਂ ਮੂੰਹ ਮੋੜਨ, ਜ਼ੁਲਮ ਜਿਹੜੇ ਕਰ ਰਹੇ ਆ ਉਹਨਾਂ ਨੂੰ ਛੱਡਣ, ਸਭ ਕੋਈ ਆਪੋ ਆਪਣੇ ਭੈੜੇ ਰਾਹ ਤੋਂ ਅਤੇ ਆਪੋ ਆਪਣੇ ਜ਼ੁਲਮ ਤੋਂ ਜੋ ਉਹ ਕਰ ਰਹੇ ਹਨ ਮੂੰਹ ਮੋੜਨ। ਉਹੀ ਗੱਲ ਜਿਹੜੀ ਜਸ਼ਾ ਨਬੀ ਨੇ ਆਖੀ ਆ ਕਿ ਬਦੀਆਂ ਨੂੰ ਦੂਰ ਕਰੋ, ਬਦੀ ਦੇ ਬੰਧਨਾਂ ਨੂੰ ਤੋੜੋ ਅਤੇ ਦੂਜਿਆਂ 'ਤੇ ਦਇਆ ਕਰੋ। ਉਹੀ ਗੱਲ ਅਸੀਂ ਇੱਥੇ ਪੜ੍ਹਦੇ ਹਾਂ। ਅਗਲੀ ਲਾਈਨ ਪੜ੍ਹ ਦਿਓ। ਹਾਂਜੀ। ਕੀ ਜਾਣੀਏ ਜੋ ਪਰਮੇਸ਼ਰ ਮੁੜੇ, ਕੀ ਜਾਣੀਏ ਪਰਮੇਸ਼ਰ ਮੁੜੇ ਅਤੇ ਪਛਤਾਵੇ, ਪਛਤਾਵੇ ਅਤੇ ਆਪਣੇ ਤੱਤੇ ਕਰੋਧ ਤੋਂ ਹਟੇ। ਹਾਂਜੀ। ਭਈ ਅਸੀਂ ਨਾਸ਼ ਨਾ ਹੋਈਏ। ਹਾਂ, ਅਸੀਂ ਨਾਸ਼ ਨਾ ਹੋ। ਸੋ ਉਹਨਾਂ ਨੂੰ ਲੋਕਾਂ ਨੇ ਇਸੇ ਤਰ੍ਹਾਂ ਕੀਤਾ, ਵਰਿਆਈਆਂ ਨੂੰ ਛੱਡ ਦਿੱਤਾ, ਤੱਪੜ ਪਾ ਲਏ, ਵਰਤ ਰੱਖ ਲਏ, ਪਸ਼ੂਆਂ ਦੇ ਵੀ ਰਖਾਤੇ ਅਤੇ ਪਰਮੇਸ਼ਰ ਦੇ ਅੱਗੇ ਜ਼ੋਰ ਲਾ ਕੇ ਧਰਨੇ ਕੀਤੇ। ਜਦੋਂ ਪਰਮੇਸ਼ਰ ਨੇ ਉਹਨਾਂ ਦੇ ਕੰਮਾਂ ਨੂੰ ਦੇਖ ਲਿਆ, ਪੜ੍ਹੋ ਹੁਣ ਅਗਲੀ ਲਾਈਨ। ਜਦ ਪਰਮੇਸ਼ਰ ਨੇ ਉਹਨਾਂ ਦੇ ਕੰਮਾਂ ਨੂੰ ਦਿੱਤਾ ਕਿ ਉਹ ਆਪਣੇ ਭੈੜੇ ਰਾਹ ਤੋਂ ਮੁੜ ਪਏ ਹਨ, ਤਦ ਪਰਮੇਸ਼ਰ ਉਸ ਬੁਰਿਆਈ ਤੋਂ ਪਛਤਾਇਆ। ਉਹਨਾਂ ਨੇ ਜਦੋਂ ਦੇਖਿਆ ਪਰਮੇਸ਼ਰ ਨੇ ਉਹਨਾਂ ਲੋਕਾਂ ਨੂੰ ਕਿ ਆਪੋ ਆਪਣੇ ਭੈੜੇ ਰਾਹ ਤੋਂ ਮੁੜ ਪਏ ਹਨ, ਅਤੇ ਜਿਹੜੀ ਗੱਲ ਪਰਮੇਸ਼ਰ ਨੇ ਕਹੀ ਸੀ ਨਬੀ ਦੇ ਦੁਆਰਾ, ਉਸ ਗੱਲ ਨੂੰ ਵਾਪਸ ਕਰ। ਹਾਂਜੀ, ਪੜ੍ਹ ਦਿਓ। ਤਦ ਪਰਮੇਸ਼ਰ ਉਸ ਬੁਰਿਆਈ ਤੋਂ ਪਛਤਾਇਆ ਜੋ ਉਸ ਆਖਿਆ ਸੀ ਕਿ ਉਹ ਉਹਨਾਂ ਨਾਲ ਕਰੇਗਾ ਅਤੇ ਉਸਨੇ ਉਹ ਨਹੀਂ ਕੀਤੀ। ਹਾਂ, ਉਸਨੇ ਉਹ ਨਹੀਂ ਕੀਤੀ, ਭਾਵ ਕਿ ਪਰਮੇਸ਼ਰ ਨੇ ਇਹਨਾਂ ਨੂੰ ਮਾਫ ਕਰ ਦਿੱਤਾ। ਉਹ ਸ਼ਹਿਰ ਜਿਹੜਾ ਸੀ ਵਸਿਆ ਰਿਹਾ, ਉਹ ਸ਼ਹਿਰ ਖਤਮ ਨਹੀਂ ਹੋਇਆ। ਸੋ ਇੱਥੇ ਅਸੀਂ ਵਰਤ ਦੀ ਮਹੱਤਤਾ ਜਿਹੜੀ ਦੇਖੀ ਹੈ, ਵਰਤ ਵੀ ਰੱਖ ਲਿਆ ਅਤੇ ਨਾਲ ਬੁਰਿਆਈ ਵੀ ਉਹਨਾਂ ਨੇ ਆਪਣੇ ਜੀਵਨ 'ਚੋਂ ਦੂਰ ਕਰ ਦਿੱਤੀ। ਅਤੇ ਇਹੀ ਗੱਲ ਜਸ਼ਾ ਜਾਂ ਨਵੀ ਜਿਹੜਾ ਸੀ ਉਹੀ ਗੱਲ ਇਸਰਾਇਲੀਆਂ ਨੂੰ ਕਹਿ ਰਿਹਾ ਸੀ ਵੀ ਇਹੋ ਜਿਹਾ ਵਰਤ ਤੁਸੀਂ ਰੱਖੋਗੇ ਅਤੇ ਇਹੋ ਜਿਹੇ ਵਰਤ ਦੇ ਦੁਆਰਾ ਤੁਹਾਨੂੰ ਆਸ਼ਿਸ਼ ਮਿਲੇਗੀ, ਤੁਹਾਨੂੰ ਵੀ ਮਿਲੇਗੀ ਅਤੇ ਦੂਸਰਿਆਂ ਨੂੰ ਵੀ ਆਸ਼ਿਸ਼ ਮਿਲ ਜਾਊਗੀ। ਸੋ ਇਸੇ ਕਰਕੇ ਵਰਤ ਵੀ ਅਸੀਂ ਰੱਖਣਾ ਅਤੇ ਦੂਸਰਿਆਂ 'ਤੇ ਦਇਆ ਕਰਨੀ ਆ, ਅਤੇ ਜਿਹੜੇ ਕੋਈ ਔਗਣ ਵਰਿਆਈਆਂ ਆ ਉਹਨਾਂ ਨੂੰ ਅਸੀਂ ਆਪਣੇ ਜੀਵਨ ਦੇ ਵਿੱਚੋਂ ਦੂਰ ਕਰਨਾ ਆ, ਫਿਰ ਇਹ ਵਰਤ ਜਿਹੜਾ ਸਾਡੇ ਲਈ ਬੜੀ ਆਸ਼ਿਸ਼ ਲੈ ਕੇ ਆਊਗਾ, ਇਹ ਬਹੁਤ ਬਰਕਤ ਸਾਡੇ ਲਈ ਲੈ ਕੇ ਆਊਗਾ ਵੀ ਦੂਜਿਆਂ ਦੀ ਭਲਾਈ ਅਸੀਂ ਕਰਨੀ, ਦੂਜਿਆਂ ਦੇ ਨਾਲ ਨੇਕੀ ਕਰਨੀ, ਦੂਜਿਆਂ ਦੇ ਨਾਲ ਬਦੀ ਨਹੀਂ ਕਰਨੀ, ਅਤੇ ਇਹਦੇ ਨਾਲ ਪਰਮੇਸ਼ਰ ਸਾਨੂੰ ਬੜੀ ਆਸ਼ਿਸ਼ ਦੇਵੇਗਾ। ਸੋ ਪ੍ਰਭੂ ਨੇ ਵੀ ਇਹ ਵਰਤ ਦੇ ਬਾਰੇ ਸਮਝਾਇਆ। ਸੋ ਮੱਤੀ ਦੀ ਅੰਜੀਲ ਦੇ ਵਿੱਚੋਂ ਅਸੀਂ ਦੇਖ ਸਕਦੇ ਹਾਂ, ਮੱਤੀ ਦੀ ਅੰਜੀਲ 6 ਅਧਿਆਏ, ਮੱਤੀ ਦੀ ਅੰਜੀਲ 6 ਅਧਿਆਏ ਦੇ ਵਿੱਚ ਅਸੀਂ ਇੱਕ ਅੱਧੀ ਐਤ ਅਸੀਂ ਪੜ੍ਹ ਸਕਦੇ ਹਾਂ, 6:16 ਪੜ੍ਹ ਦਿਓ। ਅਤੇ ਜਾਂ ਤੁਸੀਂ ਵਰਤ ਰੱਖੋ ਤਾਂ ਕਪਟੀਆਂ ਵਾਂਗ ਮੂੰਹ ਉਦਾਸ ਨਾ ਬਣਾਓ, ਕਿਉਂ ਜੋ ਉਹ ਆਪਣੇ ਮੂੰਹ ਇਸ ਲਈ ਵਿਗਾੜਦੇ ਹਨ ਭਈ ਉਹ ਮਨੁੱਖਾਂ ਨੂੰ ਵਰਤੀ ਮਾਲੂਮ ਹੋਣ। ਮੈਂ ਤੁਹਾਨੂੰ ਸੱਤ ਆਖਦਾ ਹਾਂ ਭਈ ਉਹ ਆਪਣਾ ਫਲ ਪਾ ਚੁੱਕੇ। ਹਾਂ, ਵੀ ਦਿਖਾਵੇ ਲਈ ਵਰਤ ਨਹੀਂ ਰੱਖਣਾ, ਵੀ ਜੇ ਦਿਖਾਵੇ ਲਈ ਰੱਖਦੇ ਹਾਂ ਪ੍ਰਭੂ ਜੀ ਕਹਿੰਦੇ ਉਹ ਆਪਣਾ ਫਲ ਪਾ ਚੁੱਕੇ ਅੱਗੇ। ਪਰ ਜਾਂ ਤੂੰ ਵਰਤ ਰੱਖੇ, ਪਰ ਜਾਂ ਤੂੰ ਵਰਤ ਰੱਖੇ ਤਾਂ ਆਪਣੇ ਸਿਰ ਉੱਤੇ ਤੇਲ ਲਾ ਅਤੇ ਆਪਣਾ ਮੂੰਹ ਧੋ। ਹੁਣ ਇਸਰਾਇਲੀ ਲੋਕ ਅਸੀਂ ਪੜ੍ਹਿਆ ਵੀ ਤੱਪੜ ਪਾ ਲੈਂਦੇ ਸੀ ਅਤੇ ਸਵਾਹ 'ਚ ਬਹਿ ਜਾਂਦੇ ਸੀ, ਪਰ ਉਹ ਬੁਰਿਆਈ ਛੱਡਦੇ ਨਹੀਂ ਸੀ। ਪਰ ਇੱਥੇ ਹੁਣ ਅਸੀਂ ਪ੍ਰਭੂ ਜੀ ਦੇ ਜਿਹੜੀ ਗੱਲ ਸਮਝਾਈ ਆ ਹੋਰ ਤਰੀਕੇ ਨਾਲ ਸਮਝਾਈ ਵੀ ਪਰਮੇਸ਼ਰ ਨੂੰ ਵਰਤੀ ਮਲੂਮ ਹੋਵੇ, ਲੋਕਾਂ ਨੂੰ ਪਤਾ ਨਾ ਲੱਗੇ, ਪਰ ਜਾਂ ਤੂੰ ਵਰਤ ਰੱਖੇ ਤਾਂ ਆਪਣੇ ਸਿਰ ਉੱਤੇ ਤੇਲ ਲਾ ਅਤੇ ਆਪਣਾ ਮੂੰਹ ਧੋ ਅੱਗੇ। ਤੂੰ ਮਨੁੱਖਾਂ ਨੂੰ ਨਹੀਂ, ਤੂੰ ਮਨੁੱਖਾਂ ਨੂੰ ਨਹੀਂ ਪਰ ਆਪਣੇ ਪਿਤਾ ਨੂੰ ਜਿਹੜਾ ਗੁਪਤ ਹੈ। ਹਾਂ, ਆਪਣੇ ਪਿਤਾ ਨੂੰ ਜਿਹੜਾ ਗੁਪਤ ਹੈ ਵਰਤੀ ਮਲੂਮ ਹੋਵੇ ਅੱਗੇ, ਅਤੇ ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਹੈ ਤੈਨੂੰ ਫਲ ਦੇਵੇਗਾ। ਹਾਂ, ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਉਹ ਤੈਨੂੰ ਫਲ। ਹਾਂ, ਵੀ ਪਰਮੇਸ਼ਰ ਨੇ ਫਲ ਤੈਨੂੰ ਦੇਣਾ, ਗੁਪਤ ਦੇ ਵਿੱਚ ਵਰਤ ਰੱਖਣਾ ਆ ਅਤੇ ਬੁਰਿਆਈਆਂ ਨੂੰ ਆਪਣੇ ਜੀਵਨ ਦੇ ਵਿੱਚੋਂ ਦੂਰ ਕਰਕੇ ਵਧੀਆ ਬਣ ਕੇ ਦੂਜਿਆਂ ਲਈ ਭਲਾਈ ਵਾਲਾ ਸਾਡਾ ਜੀਵਨ ਹੋਣਾ ਚਾਹੀਦਾ, ਵੀ ਫਿਰ ਸਾਡੇ ਲਈ ਆਸ਼ੀਸ਼ ਵਾਲੀ ਗੱਲ ਹੋਵੇਗੀ। ਸੋ ਜਿੰਨੇ ਵੀ ਅਸੀਂ ਵਰਤ ਰੱਖ ਸਕਦੇ ਹਾਂ ਵੱਧ ਤੋਂ ਵੱਧ ਅਸੀਂ ਵਰਤ ਰੱਖ ਕੇ ਅਤੇ ਪ੍ਰਭੂ ਦੇ ਅੱਗੇ ਦਾਸਾਂ ਬੇਨਤੀਆਂ ਕਰੀਏ ਤਾਂ ਕਿ ਪ੍ਰਭੂ ਆਉਣ ਵਾਲਾ ਸਮਾਂ ਆਪਣੇ ਦਾਸਾਂ ਲਈ, ਸਾਰੀ ਕਲੀਸੀਆ ਲਈ
आशीष वाला परिवार घराणियों आशीष वाला लैके आए सो सब अखा बंद करा दे।